हाँ जी, वाहेगुरु जी का खालसा, वाहेगुरु जी की फतेह। सो गुरु प्यारे, किदा सारे ठीक ठाक हो? चढ़दी कला ते स्वागत है तुहाडा चंद बराली चैनल ते पेज उत्ते। सब तो पहला मैं बेनती करूँगा कि जेडे वीर सिख इतिहास नाल जुड़ना चाहुंदे आ, धार्मिक ग्रंथां दी जानकारी या वो रोचक गल्लां जिहड़ियां कि बड़ियां घट छोईआं गईआं प्रचारकां वल्लों, सो वो दिलचस्प जानकारी लैनी चाहुंदे आ जिहड़े सिख धर्म नूं प्यार करदे ने, इतिहास नूं प्यार करदे ने, ते वो भीर इस चैनल नूं जरूर सबसक्राइब करन ते बैल वाला बटन भी दब लैन ताकि नवीं वीडियो दे नोटिफिकेशन भी तुहानूं मिलते रहन। सो जिवें कि तुहानूं पता कि आपां ने एक सीरीज़ शुरू की हुई है सिख राज नाल जुड़ियां हुई दिलचस्प अते रोचक जानकारी दे संबंध दे विच, वो पर रोज़ वीडियोज़ बनाउने आपां ते खालसा राज दे विच जो जो बीतिया अलग अलग विषयां उत्ते आपां काफ़ी वीडियोज़ बना चुके हैं, जिवें कि कोहेनूर उत्ते सिख इतिहास दे विच जो कोहेनूर दा जिक्र आउंदा उहदे बारे वीडियो बनाई, किवें कोहेनूर इंग्लैंड गया ते होर भी खालसा राज विच हथियार किदां बणदे सी, उदों कह लईए भी इंसाफ किदां हुंदा सी, अदालतां किवें सी, पंचायती जो फैसले हुंदे सी उह किदां हुंदे सी। सो काफ़ी कुछ आपां तुहानूं दस चुके हाँ ते अज जिहड़ी आपां वीडियो बनाउणी इह भी बड़ी ही दिलचस्प रोचक अते बड़ी ही जानकारी भरपूर है ते मैं आस करां तुहानूं इह बहुत पसंद आऊगी क्योंकि ये अपन ने गल करनी है इंग्लैंड के बादशाह वालों जोड़े तोहफे भेजे गए थे शेरे पंजाब में, वो तोहफे किदा आए, किमें खोले गए, उस समय की वार्तालाप हुई, कौन वो तोहफे लेके आया, ये सारी जो जो भी उस टाइम गलबात हुई अखी देखा हाल है जो वो अपना तुम्हें दसना अगर। सो बने रहना वीडियो के शुरू तो लैके अंत तक। सो करते हैं शुरू। सो महाराजा शेरे पंजाब ने गवर्नर जनरल हिंद के राही इंग्लैंड के बादशाह दे कोल कश्मीर का खेमा अते कुछ होर चीज़ां तोहफे वजों भेजियां सन। सो ये चीज़ां लॉर्ड एम हरसट 1828 दे विच बलैत लै गया तो बादशाह इन्हां नूं देख के बड़ा खुश होया ते फैसला होया कि महाराजा साहब वल भी कुछ तोहफे भेजे जाण। सो पंज घोड़े बड़े सुंदर बलैती, एक चिट्ठी जिदे विच महाराजे दे भेजे तोहफे दे बहुमुल्ले अते अद्भुत होण दा जिक्र करके महाराजे दे याद करन दा धन्नवाद कीता गया सी। इह भेजे गए 1830 दे विच इह घोड़े बंबई पहुँचे। इहनां नूं पंजाब विच लिआउण दे वास्ते सिंध दा राह जिहड़ा इह पसंद कीता गया। सो इदां करन दे विच इक भेद सी कि अंग्रेज़ सिंध दी राजसी हालत तो जाणू होना चाहते सन। लेफ्टिनेंट बर्नस पोलिटिकल अफसर ये नियुक्त होया इन्हों लिजाने वास्ते तोहफियां। सो लेफ्टिनेंट बर्नस साहब अते मिस्टर लेकी 21 जनवरी 1831 रवाना होकर सिंध दे राह आए क्योंकि लेफ्टिनेंट बर्नस ने सिंध दे अमीरां लई भी बंबे के गवर्नर वालों कुछ तोहफे लियांदे सी। जिस राह दे विच ये अंग्रेज़ लंघदे सी तां लोक उन्हां दा चिट्टा रंग वेखण लई भीड़ ला लैंदे सन देखण लई कि अंग्रेज़ आए हैं। सो जद ये बहावलपुर पहुँचे तो गुलाम कादर खां अहलकार ने इन्हां दा रियासत वालों स्वागत किया। फिर उहदे मुकाम ते बहावलपुर के नवाब बहावल खां बर्नस साहब की मुलाकात हुई इन्हां दोनों की, एक पिस्तौल एक जेब घड़ी ते कुछ होर चीज़ां तोहफे वजों अंग्रेज़ां ने इन्हां नूं दित्तियां। सो इनफनस्टोन साहब की चिट्ठी नूं बड़े शौक नाल विखाया अते गवर्नमेंट ने जो तोहफे भेजे सन नवाब ने उन्हां लई धन्नवाद किया। नवाब साहब ने लेफ्टिनेंट साहब नूं दो घोड़े जिन्हां दा समान सोने दा सी अते एक बाज ते 2000 रुपये चलण समय दते, एक तोड़ादार बंदूक अपनी यादगार वजों उन्हां नूं दित्ती। सो लेफ्टिनेंट दे तुरन लग्या नवाब दे हथ मिलाण ते कहा कि अपनी सुख सांद की खबर दिंदे रहना ते जे मेरे वस दा कोई काम होवे तां मैनूं लिखणा। इत्थों तुर के जद सफीर महाराजे दे इलाके दे विच पहुंचिया तां सरदार लहणा सिंह ने इहदा स्वागत किया ते मुल्तान सुजाबाद ये इलाके विखाउंदा होया
ਜਦ ਛਾਂਗਾ ਮਾਂਗਾ ਪਹੁੰਚਿਆ, ਇਹ ਛਾਂਗਾ ਮਾਂਗਾ ਜਿਹੜਾ ਇਹ ਲਾਹੌਰ ਤੋਂ 25 ਕੁ ਮੀਲ ਦੂਰ ਆ, ਉਦੋਂ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਫਕੀਰ ਨੂਰਦੀਨ ਅਤੇ ਹੋਰ ਪ੍ਰਵੰਤੇ ਸਰਦਾਰਾਂ ਨੇ ਲੈਫਟੀਨੈਂਟ ਦਾ ਸਵਾਗਤ ਕੀਤਾ ਅਤੇ ਹਰ ਇੱਕ ਸਦਰ ਮੁਕਾਮ 'ਤੇ 11 ਤੋਪਾਂ ਦੀ ਸਲਾਮੀ ਕੀਤੀ ਗਈ। ਪਹਿਲੇ ਪੜਾਅ 'ਤੇ 1400 ਰੁਪਇਆ ਰੋਟੀ ਲਈ ਦਿੱਤਾ ਗਿਆ। ਸੋ ਸੁਜਾਬਾਦ ਦੇ ਵਿੱਚ 1100 ਰੁਪਏ ਦਿੱਤਾ ਗਿਆ, ਮੁਲਤਾਨ ਦੇ ਵਿੱਚ 2500 ਰੁਪਏ ਦਿੱਤਾ ਗਿਆ ਅਤੇ ਡੇਰਾ ਸੈਦਵਾਲਾ ਵਿੱਚ 1100 ਰੁਪਈਆ ਨਗਦ ਦਿੱਤਾ ਜਾਂਦਾ ਰਿਹਾ। ਮੁੱਕਦੀ ਗੱਲ ਇਹ ਕਿ 18 ਜੁਲਾਈ ਨੂੰ ਫਕੀਰ ਅਜੀਜ਼ੂਦੀਨ, ਰਾਜਾ ਗੁਲਾਬ ਸਿੰਘ ਅਤੇ ਰਾਜਾ ਧਿਆਨ ਸਿੰਘ ਨੇ ਸ਼ਹਿਰ ਤੋਂ ਬਾਹਰ ਜਾ ਕੇ 3 ਕੋਹ ਦੇ ਫਾਸਲੇ 'ਤੇ ਬਰਨਸ ਸਾਹਿਬ ਦਾ ਸਵਾਗਤ ਕੀਤਾ। ਇੱਕ ਦਸਤਾ ਸਵਾਰਾਂ ਦਾ ਅਤੇ 2 ਕੰਪਨੀਆਂ ਪੈਦਲ ਫੌਜ ਦੀਆਂ ਨਾਲ ਸਨ। ਲੈਫਟੀਨੈਂਟ ਬਰਨਸ ਸ਼ਹਿਰ ਵਿੱਚ ਜਨਰਲ ਐਲਾਰਡ ਦੀ ਕੋਠੀ ਦੇ ਵਿੱਚ ਉਤਾਰਿਆ ਗਿਆ, ਇਹਨੂੰ ਉਤਾਰਾ ਦਿੱਤਾ ਗਿਆ। ਮਹਾਰਾਜੇ ਵੱਲੋਂ ਰੂਲਾਂ ਦੇ ਅਨੁਸਾਰ ਖਰਚ ਖੁਰਾਕ ਇਹਨੂੰ ਉੱਥੇ ਪਹੁੰਚਦਾ ਰਿਹਾ। 20 ਤਰੀਕ 7 ਸਾਉਣ ਨੂੰ ਮੁਲਾਕਾਤ ਦਾ ਦਿਨ ਸੀ ਜਿਹੜਾ ਇਹ ਨਿਯਤ ਹੋਇਆ। 8 ਵਜੇ ਸਵੇਰ ਦੇ ਹਜੂਰੀ ਬਾਗ ਦੇ ਵਿੱਚ ਦਰਬਾਰ ਲੱਗਿਆ। ਫਰਸ਼ ਦਰੀਆਂ ਅਤੇ ਕਾਲੀਨ ਵਿਛਾਏ ਗਏ, ਝਾੜ ਫਨੂਸ ਲਟਕਾਏ ਗਏ, ਸਾਰੇ ਦਰਬਾਰੀ ਆਪਣੀ ਆਪਣੀ ਜਗ੍ਹਾ 'ਤੇ ਆ ਕੇ ਬੈਠ ਗਏ। ਕੈਪਟਨ ਵੇਡ ਮਹਾਰਾਜੇ ਦੇ ਨਾਲ ਲੈਫਟੀਨੈਂਟ ਬਰਨਸ ਸਾਹਿਬ ਦੀ ਜਾਣ ਪਛਾਣ ਕਰਾਉਣ ਲਈ ਆਏ ਸਨ। ਨਾਲ ਪਹਿਲਾਂ ਇਹ ਦਰਬਾਰ ਵਿੱਚ ਆਏ ਅਤੇ ਫਿਰ ਖਬਰ ਦਿੱਤੀ ਕਿ ਬਰਨਸ ਸਾਹਿਬ ਆਉਂਦੇ ਹਨ। ਜਿਸ ਰਾਹ ਤੋਂ ਸਾਹਿਬ ਨੇ ਆਉਣਾ ਸੀ, ਸੜਕਾਂ ਅਤੇ ਕੋਠਿਆਂ 'ਤੇ ਤਮਾਸ਼ਾਈ ਲੋਕ ਇਕੱਠੇ ਹੋਏ ਸਨ। ਫੌਜ ਦੋਨੋਂ ਪਾਸੇ ਕਤਾਰ ਬੰਨ੍ਹ ਕੇ ਖੜ੍ਹੀ ਸੀ। 1 ਘੰਟੇ ਦੇ ਪਿੱਛੋਂ ਬਰਨਸ ਸਾਹਿਬ ਹਾਥੀ 'ਤੇ ਸਵਾਰ ਹੋ ਕੇ ਤੋਹਫ਼ਿਆਂ ਸਮੇਤ ਆਏ। ਪਹਿਲਾਂ ਰਾਜਾ ਧਿਆਨ ਸਿੰਘ ਨੇ ਦਰਵਾਜ਼ਿਓਂ ਨਿਕਲ ਕੇ ਜੀ ਆਇਆਂ ਨੂੰ ਆਖਿਆ। ਉਹ ਅਜੇ ਫਰਸ਼ 'ਤੇ ਕਦਮ ਰੱਖਣ ਹੀ ਲੱਗੇ ਸਨ ਕਿ ਉਹਨਾਂ ਆਪਣੇ ਆਪ ਨੂੰ ਇੱਕ ਬੜੇ ਉੱਚੇ ਅਤੇ ਵੱਡੀ ਡੀਲ ਡੋਲ ਦੇ ਆਦਮੀ ਨਾਲ ਗਲਵੱਕੜੀ ਦੇ ਵਿੱਚ ਪਾਈ ਵੇਖਿਆ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਜੀ ਖੁਦ ਸਨ। ਮਹਾਰਾਜਾ ਬਰਨਸ ਸਾਹਿਬ ਨੂੰ ਆਪਣੇ ਨਾਲ ਲੈ ਗਿਆ ਅਤੇ ਆਪਣੇ ਸਾਹਮਣੇ ਚਾਂਦੀ ਦੀ ਕੁਰਸੀ, ਜੋ ਕਿ ਇਸ ਗੱਲ ਵਾਸਤੇ ਹੀ ਰੱਖੀ ਗਈ ਸੀ, ਉਹਦੇ ਉੱਤੇ ਇਹਨੂੰ ਬਿਠਾਇਆ ਗਿਆ। ਹਿਜ਼ ਮੈਜਿਸਟੀ ਦੀ ਸੁੱਖ ਸਾਂਦ ਪੁੱਛੀ। ਇਸ ਤੋਂ ਪਿੱਛੋਂ ਬਰਨਸ ਸਾਹਿਬ ਨੇ ਬਾਦਸ਼ਾਹ ਵੱਲੋਂ ਮਹਾਰਾਜਾ ਸਾਹਿਬ ਦੀ ਸੁੱਖ ਸਾਂਦ ਪੁੱਛ ਕੇ ਵਜ਼ੀਰ ਦੀ ਚਿੱਠੀ, ਜੋ ਸੋਨੇ ਦੀ ਥੈਲੀ ਦੇ ਵਿੱਚ ਰੱਖੀ ਹੋਈ ਸੀ, ਇਹ ਕੱਢ ਕੇ ਤੋਹਫ਼ਿਆਂ ਦਾ ਜ਼ਿਕਰ ਕੀਤਾ। ਮਹਾਰਾਜੇ ਨੇ ਥੈਲੀ ਦੀ ਮੋਹਰ ਆਪਣੇ ਹੱਥ ਨਾਲ ਤੋੜੀ ਅਤੇ ਚਿੱਠੀ ਕੱਢ ਕੇ ਫਕੀਰ ਅਜੀਜ਼ੂਦੀਨ ਨੂੰ ਦਿੱਤੀ ਅਤੇ ਕਿਹਾ, ਇਸਦਾ ਤਰਜਮਾ ਫਾਰਸੀ ਜ਼ੁਬਾਨ ਦੇ ਵਿੱਚ ਕਰਕੇ ਉੱਚੀ ਆਵਾਜ਼ ਨਾਲ ਸਾਰਿਆਂ ਨੂੰ ਸੁਣਾਓ। ਉਲੱਥਾ ਉਸੇ ਵੇਲੇ ਸੁਣਾਇਆ ਗਿਆ। ਜਿਸ ਵੇਲੇ ਚਿੱਠੀ ਪੜ੍ਹੀ ਜਾ ਰਹੀ ਸੀ, ਮਹਾਰਾਜੇ ਨੇ 60 ਤੋਪਾਂ ਚਲਾਉਣ ਦਾ ਹੁਕਮ ਦਿੱਤਾ। ਫਿਰ ਮਹਾਰਾਜਾ ਸਾਹਿਬ ਨੇ ਆਪਣੇ ਮਸਾਹਿਬ ਦੇ ਨਾਲ ਮਿਲ ਕੇ ਤੋਹਫ਼ਿਆਂ ਨੂੰ ਵੇਖਿਆ। ਉਸ ਵੇਲੇ ਲੈਫਟੀਨੈਂਟ ਬਰਨਸ ਸਾਹਿਬ ਨੇ ਤੋਹਫ਼ੇ ਪੇਸ਼ ਕੀਤੇ ਅਤੇ ਕਿਹਾ ਕਿ 4 ਘੋੜੀਆਂ ਅਤੇ 1 ਘੋੜਾ ਇੰਗਲਿਸਤਾਨ ਦੇ ਬਾਦਸ਼ਾਹ ਵੱਲੋਂ ਹੈ, 1 ਬੱਗੀ ਸਰ ਜੌਨ ਮੈਲਕਮ ਇੰਗਲਿਸਤਾਨ ਦੇ ਵਜ਼ੀਰ ਵੱਲੋਂ। ਮਹਾਰਾਜਾ ਸਾਹਿਬ ਘੋੜਿਆਂ ਦਾ ਰੰਗ, ਢੰਗ, ਕੱਦ ਅਤੇ ਕੀਮਤ, ਸ਼ਕਲ ਸੂਰਤ ਵੇਖ ਕੇ ਬੜਾ ਖੁਸ਼ ਹੋਇਆ ਅਤੇ ਇੰਗਲੈਂਡ ਦੇ ਬਾਦਸ਼ਾਹ ਦਾ ਧੰਨਵਾਦ ਕੀਤਾ ਅਤੇ ਦਰਬਾਰ ਖਤਮ ਹੋਇਆ। 16 ਅਗਸਤ ਤੱਕ ਲੈਫਟੀਨੈਂਟ ਬਰਨਸ ਲਾਹੌਰ ਵਿੱਚ ਠਹਿਰੇ। ਇਸ ਸਮੇਂ ਦੇ ਵਿੱਚ ਮਹਾਰਾਜਾ ਨੇ ਆਪਣੇ ਯੂਰਪੀਨ ਮਹਿਮਾਨਾਂ ਨੂੰ ਹਰ ਇੱਕ ਚੀਜ਼ ਦਿਖਾਈ। ਪਹਿਲੇ ਫੌਜ ਦੀ ਕਵਾਇਦ ਦਿਖਾਈ, ਫਿਰ ਆਪਣੇ ਘੋੜੇ ਦੱਸੇ। 25 ਜੁਲਾਈ ਨੂੰ ਮਹਾਰਾਜਾ ਸਾਹਿਬ ਦੀ ਇਕਾਂਤ ਦੇ ਵਿੱਚ ਮੁਲਾਕਾਤ ਹੋਈ, ਜਿੱਥੇ ਆਪਸ ਵਿੱਚ ਖੁੱਲ੍ਹੀਆਂ ਗੱਲਾਂ ਹੋਈਆਂ। ਸੋ ਇਸ ਸਮੇਂ ਸ਼ੇਰੇ ਪੰਜਾਬ ਕੁਰਸੀ 'ਤੇ ਬੈਠੇ ਸਨ। 30-40 ਜਵਾਨ ਕਸ਼ਮੀਰੀ ਪਾਤਰੀਨ ਲੜਕੀਆਂ ਦੇ ਲਿਬਾਸ ਦੇ ਵਿੱਚ ਹੱਥਾਂ ਵਿੱਚ ਤੀਰ ਕਮਾਨ ਲੈ ਕੇ ਆਪਣੇ ਕਰਤੱਬ ਕਰ ਰਹੇ ਸਨ। ਫਿਰ ਆਪਣਾ ਜਵਾਹਰ ਖਾਨਾ ਸਫੀਰ ਨੂੰ ਦਿਖਾਇਆ। ਇਹਦੇ ਵਿੱਚ ਕਈ ਬਹੁਮੁੱਲਿਆਂ ਹੀਰਿਆਂ ਦੇ ਨਾਲ ਕੋਹੇਨੂਰ ਵੀ ਰੱਖਿਆ ਹੋਇਆ ਸੀ। 1 ਜਵਾਹਰ 14 ਰੁਪਏ ਭਰ ਤੋਲ ਵਿੱਚ ਸੀ। ਉਸ 'ਤੇ ਕਈ ਬਾਦਸ਼ਾਹਾਂ ਦੇ ਨਾਮ ਵੀ ਉੱਕਰੇ ਹੋਏ ਸਨ। 16 ਅਗਸਤ ਦੀ ਸੰਧਿਆ ਨੂੰ ਮਹਾਰਾਜੇ ਨੇ ਲੈਫਟੀਨੈਂਟ ਬਰਨਸ ਨੂੰ ਵਿਦਾ ਕੀਤਾ। 1 ਘੋੜਾ ਖਾਸ ਆਪਣੀ ਸਵਾਰੀ ਦਾ, 1 ਹੀਰੇ ਦੀ ਅੰਗੂਠੀ, ਹੋਰ ਬਹੁਤ ਸਾਰੀਆਂ ਚੀਜ਼ਾਂ ਮਹਾਰਾਜੇ ਨੇ ਸਫੀਰ ਨੂੰ ਤੋਹਫ਼ੇ ਵਜੋਂ ਦਿੱਤੀਆਂ। ਲੈਫਟੀਨੈਂਟ ਬਰਨਸ ਇੱਥੋਂ ਆਪਣੇ ਸਫ਼ਰ ਦਾ ਸਾਰਾ ਹਾਲ
ਲਾਰਡ ਬੈਂਟਿੰਗ ਸਾਹਿਬ ਬਹਾਦਰ ਗਵਰਨਰ ਜਨਰਲ ਹਿੰਦ ਨੂੰ ਦੱਸਣ ਲਈ ਸ਼ਿਮਲੇ ਪਹੁੰਚਿਆ। ਸੋ ਇਹ ਸੀ ਅੱਜ ਦੀ ਵੀਡੀਓ, ਅਤੇ ਮੈਂ ਆਸ ਕਰਾਂ ਤੁਹਾਨੂੰ ਪਸੰਦ ਆਈ ਹੋਊਗੀ, ਅਤੇ ਜੇ ਇਹ ਚੀਜ਼ਾਂ ਅਤੇ ਦਿਲਚਸਪ ਜਾਣਕਾਰੀ ਤੁਹਾਨੂੰ ਚੰਗੀਆਂ ਲੱਗਦੀਆਂ ਹੋਣੀਆਂ ਤਾਂ ਇਹ ਲਿੰਕ ਨੇ ਜਿਹੜੇ ਵੀਡੀਓ ਦਾ ਲਿੰਕ ਹੁੰਦਾ, ਇਹਨੂੰ ਵਟਸਐਪ ਗਰੁੱਪਾਂ ਦੇ ਵਿੱਚ ਅਤੇ ਫੇਸਬੁੱਕ ਉੱਤੇ ਜਿੱਥੇ ਕਿਤੇ ਵੀ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਅਤੇ ਕਿਉਂਕਿ ਇਹ ਆਪਣਾ ਮਾਣ ਮੱਤਾ ਇਤਿਹਾਸ ਹੈ, ਤਾਂ ਬਹੁਤ ਘੱਟ ਲੋਕ ਸੁਣਾਉਂਦੇ ਇਹਨੂੰ, ਸੋ ਆਪਣੀ ਵੱਧ ਤੋਂ ਵੱਧ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਤੁਹਾਨੂੰ ਇਹ ਚੀਜ਼ਾਂ ਬਾਰੇ ਦੱਸੀਏ, ਅਤੇ ਤਾਂ ਕਿ ਤੁਹਾਨੂੰ ਆਪਣੇ ਖਾਲਸਾ ਰਾਜ ਬਾਰੇ ਪੂਰੀ ਜਾਣਕਾਰੀ ਮਿਲ ਸਕੇ। ਸੋ ਇਹ ਸੀ ਅੱਜ ਦੀ ਵੀਡੀਓ, ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕੋਈ ਨਵਾਂ ਵਿਸ਼ਾ ਲੈ ਕੇ, ਸਿੱਖ ਰਾਜ ਨਾਲ ਜੁੜਿਆ ਹੋਇਆ ਹੋਰ ਵੀ ਰੌਚਕ ਅਤੇ ਦਿਲਚਸਪ ਜਾਣਕਾਰੀ ਆਪਾਂ ਤੁਹਾਡੀ ਨਜ਼ਰ ਕਰਦੇ ਰਹਾਂਗੇ। ਸੋ ਮਿਲਦੇ ਹਾਂ, ਉਦੋਂ ਤੱਕ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।